बिस्मिल्लाहिर्रहमानिर्रहीम। अस्सलाम वालेकुम जी मेरे प्यारे बहन भाइयों, उम्मीद है कि तुम खैरियत नाल होगे। मैं ਤੁਹਾਡੀ ਭੈਣ ਸ਼ਰਦੀ ਆਓ ਅਦਬ ਲੋਕ ਸ਼ੁਰੂ ਕਰਦੇ। ਉਮੀਦ ਹੈ ਕਿ ਤੁਹਾਨੂੰ ਅਦਬ ਲੋਕ ਪਸੰਦ ਆਏਗਾ। ਤੇ ਅਗਰ ਮੇਰੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਸਬਸਕ੍ਰਾਈਬ ਸ਼ੇਅਰ ਫੋਲੋ ਸਭ ਕੁਝ ਕੀਤਾ ਕਰੋ। ਤੇ ਜਿਹੜੇ ਮੇਰੇ ਭੈਣ ਭਾਈ ਪਾਕਿਸਤਾਨ ਤੋਂ ਬਾਹਰ ਨੇ, ਲੈ ਮੈਂ ਉਹਨਾਂ ਦੇ ਘਰ ਬਾਅਦ 'ਚ ਬਰਕਤ ਪਾਏ, ਕਿਉਂਕਿ ਤੁਸੀਂ ਮੇਰੀਆਂ ਦੁਆਵਾਂ ਤੁਹਾਡੇ ਨਾਲ ਨੇ। ਤੇ ਤੁਸੀਂ ਮੇਰੇ ਵਾਸਤੇ ਦੁਆ ਕਰਿਓ ਕਿ ਮੈਂ ਵੀ ਕਾਮਯਾਬ ਹੋਵਾਂ, ਵੀ ਤੁਸੀਂ ਮੇਰੀ ਹੈਲਪ ਕਰੋਗੇ। ਮੈਂ ਹਰ ਵਲੋਗ 'ਚ ਕਹਿੰਦੀ ਹਾਂ ਕਿ ਤੁਸੀਂ ਮੇਰੀ ਹੈਲਪ ਕਰੋਗੇ ਤਾਂ ਮੈਂ ਕਾਮਯਾਬ ਹੋ ਸਕਾਂਗੀ, ਆਪਣੇ ਪੈਰਾਂ 'ਤੇ ਖੜੋ ਸਕਾਂਗੀ। ਜਦ ਵਲੋਗ ਇਹ ਹੈ ਕਿ ਅਸੀਂ ਸਾਗ ਤੋੜਨ ਚੱਲੇ ਸੀ ਅਤੇ ਸ਼ਾਲ ਕਹਿੰਦੀ ਆਪ ਮੈਨੂੰ ਨਾਲ ਲੈ ਕੇ ਚੱਲ, ਨਹੀਂ ਤਾਂ ਮੈਂ ਫਿਰ ਬੜਾ ਰੋਂਦੀ ਸੀ। ਅਤੇ ਆਹ ਦੇਖੋ ਮੌਸਮ ਕਿੰਨਾ ਪਿਆਰਾ, ਕੁਕੜੀਆਂ ਕੁੱਕੜ ਵਗੈਰਾ ਸਾਰੇ ਮੁਰਗੀਆਂ ਸੈਲ ਕਰ ਲੈਂਦੀਆਂ ਵਾ। ਅਤੇ ਆਹ ਕਣਕ ਗਈ ਬੀਜ, ਜਿਸੇ ਕੱਟਣ ਲੱਗਾ ਇਨਸ਼ਾਅੱਲਾ, ਜਿਸੇ ਨਾ ਬੀਜ ਚੁੱਕਿਆ ਉਸੇ ਵੀ ਦਿਖਾਵਾਂਗੇ ਦਾਣਾ ਚੁੱਕਿਆ। ਅਤੇ ਫਿਰ ਜਿਸੇ ਕੱਟਣ ਲੱਗੇ ਫਿਰ ਵੀ ਤੁਹਾਨੂੰ ਖਾਵਾਂਗੇ। ਜੈਸੇ ਹੁਣ ਸਾਗ ਤੋੜਨ ਚੱਲੇ ਸੀ ਤਾਂ ਉਹ ਆਪਾਂ ਸਾਗ ਤੋੜਨ ਚੱਲਣਾ, ਨਾਲੇ ਦੇਖੋ ਆਸ ਪਾਸ ਕਿੰਨੀ ਹਰਿਆਲੀ ਆ, ਕਿੰਨਾ ਪਿਆਰਾ ਲੱਗਣ ਦਿਆ। ਚੱਲ ਬਾਏ ਬਾਏ ਕਰ। ਬੋਲੋ ਸਾਗ ਤੋੜਨ ਜਾ ਰਹੇ ਆ? ਹੈ ਸਾਗ ਤੋੜਨ ਜਾ ਰਹੇ ਆ ਜੀ? ਚੱਲ ਬਾਏ ਬਾਏ ਕਰੀਏ, ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ। ਅਸੀਂ ਜਿੱਥੇ ਸਾਗ ਤੋੜਨਾ ਸੀ ਉਹ ਜਗ੍ਹਾ 'ਤੇ ਆ ਗਏ। ਚੱਲ ਇੱਧਰ ਖੜੇ ਹੋ ਜਾ, ਚਲੋ ਮਿੱਟੀ ਨਹੀਂ ਆਉਣੀ। ਅੱਛਾ ਮੈਂ ਫਿਰ ਮਾਰਾਂਗੀ। ਚੱਲ ਜੇ ਆਪਾਂ ਹੁਣ ਸਾਗ ਤੋੜਨ ਲੱਗੇ ਹਾਂ, ਦੇਖੋ ਮਾਸ਼ਾਅੱਲਾ ਕਿੰਨੀ ਹਰਿਆਲੀ ਹੋਈ ਸੀ। ਤੇ ਦੇਖੋ 3-4 ਦਿਨ ਲਗਾਤਾਰ ਹੋ ਗਏ ਨੇ, ਧੁੱਪ ਵੀ ਨਹੀਂ ਨਿਕਲਣ ਦੀ, ਇੰਨੀ ਜ਼ਿਆਦਾ ਸਮੋਕ ਫੈਲੀ ਹੋਈ ਆ। ਕਿੱਦਾਂ ਨਾ ਤਾਂ ਜਿੱਦਾਂ ਸਰਦੀਆਂ ਆ ਗਈਆਂ ਪਰ ਹਲੇ ਸਰਦੀਆਂ ਆਈਆਂ ਨਹੀਂ, ਬਹੁਤ ਜ਼ਿਆਦਾ ਸਮੋਕ ਹੋ ਗਈ ਆ ਇੱਥੇ। ਅਤੇ ਹੁਣ ਆਪਾਂ ਸਾਡਾ ਵੀ ਟਾਈਮ ਨਾ ਵੇਸਟ ਹੋਏ, ਸਾਡਾ ਵੀ ਨਾ ਵੇਸਟ, ਆਪਣੇ ਲੋਕ ਸ਼ੁਰੂ ਕਰਦੇ ਹਾਂ ਸਾਗ ਤੋੜਦੇ ਹਾਂ। ਹੈਂ ਹਾਂ ਅੱਛਾ ਹਾਂਜੀ ਆਪ ਖਾਓਗੇ ਸਾਗ? ਹੈ ਸਾਗ ਆਪਾਂ ਸਾਗ ਤੋੜਨੇ ਕਿਆ? ਨਹੀਂ ਫੈਂਕੋ ਚਾਰ, ਮੈਨੂੰ ਮਿੱਟੀ ਦੀ ਖਾਣੀ ਆ ਕਿ ਮੈਂ ਖਾਣ ਲੱਗੀ ਹਾਂ। ਮੈਂ ਕਿਹਾ ਨਹੀਂ ਥੱਲੇ ਸੁੱਟ ਦੇ, ਕਹਿੰਦੇ ਨਹੀਂ ਮੈਂ ਖਾਣੀ ਆ। ਉਹ ਦੇਖੋ ਤਾਨੇ ਵੀ ਦਿਖਾਈ ਜਾਂਦੀ ਆ। ਉਹ ਫੈਂਕ ਲਿਆ ਆਪਨੇ, ਆਪਨੇ ਸਾਗ ਨਹੀਂ ਤੋੜਨਾ। ਸਰਦੀਆਂ ਦਾ ਮੌਸਮ ਆਉਂਦੀ ਆ ਤੇ ਸੁਬਹਾ ਸੁਬਹਾ ਸਾਗ ਦੇ ਪਰਾਠੇ ਬਹੁਤ ਅੱਛੇ ਲੱਗਦੇ ਆ, ਤੇ ਮੈਂ ਅੱਜ ਸਿੱਧ ਕੀਤੀ ਕਿ ਅੱਜ ਅਸੀਂ ਸਾਗ ਹੀ ਬਣਾਉਣਾ ਵਾ। ਤੇ ਸੁਬਹਾ ਫਿਰ ਸਾਗ ਵਾਲੇ ਪਰੌਠੇ ਅੱਛੇ ਅੱਛੇ ਮਜ਼ੇ ਮਜ਼ੇ ਦੇ ਲੱਗਦੇ ਆ। ਸੁਬਹਾ ਸੁਬਹਾ ਚਾਹ ਨਾਲ ਹੋਏਗੀ ਤੇ ਮੌਸਮ ਸਰਦੀ ਵਗੈਰਾ ਹੋਏਗੀ, ਬਹੁਤ ਜ਼ਿਆਦਾ ਮਜ਼ਾ ਆਏਗਾ। ਜੀ ਮੈਂ ਸਾਗ ਧੋਈ ਜਾਂਦੀ, ਸ਼ਾਲ ਇੱਥੇ ਮਿੱਟੀ ਨਾਲ ਖਿੱਲ ਜਾਂਦੇ ਆ। ਚਾਰ ਬੇਟੀ ਕੇ ਸਾਥ ਖੇਡ ਰਹੀ ਹੋ? ਸੱਚੀ ਬੱਟੇ ਹੈ, ਇਹ ਖਾਣੇ ਨਹੀਂ ਹੈ? ਅੱਛਾ ਹਾਂ ਫੈਂਕੋ, ਹੱਥ ਗੰਦੇ ਹੋ ਰਹੇ। ਐਸ਼ ਐਸ਼ ਕਰ ਦੋ। ਐਸ਼ਾ ਬਾਸ਼, ਸਾਗ ਨਹੀਂ ਤੋੜਨਾ ਆਪਨੇ। ਆਪਨੇ ਤਾਂ ਬੋਲਿਆ ਸਾਬ ਮੈਂ ਸਾਗ ਵੀ ਤੋੜੂੰਗੀ। ਅੱਛਾ ਜੀ ਸ਼ਾਲ ਮੇਰੇ ਨਾਲ ਲੜੀ ਜਾਂਦੀ ਹੈ ਕਿ ਮੈਂ ਖੇਲਣ ਆਈ ਸੀ ਕਿ ਜੀ ਜਿਹਨਾਂ ਤੋਂ ਸਾਗ ਸੀਗਾ ਅਸੀਂ ਤੋੜ ਲਿਆ। ਚੱਲ ਆਇਆ ਮੈਡਮ ਆ ਜਾ, ਚੱਲ ਦੇਖੋ ਬੰਨੇ ਤੇ ਕਿੱਦਾਂ ਬੈਠੀ। ਅੱਗੇ ਮੈਂ ਦਰਵਾਜ਼ਾ ਨਹੀਂ ਧਾਨ ਕੀਤਾ ਮਿੱਟੀ ਖਾ ਕੇ। ਚੱਲ ਸੁਣਨੇ ਸੋ ਕੇ ਚੱਲ ਖੜੀ ਹੋ, ਥੋੜੇ ਸੁੱਤੇ ਜਾਓ ਮੁੰਡਿਆਂ ਸੇ ਧਿਆਨ ਵੀ। ਅਗਰ ਮੇਰੀ ਵੀਡੀਓ ਅੱਛੀ ਲੱਗੇ ਲਾਈਕ ਕਰੋ ਸਬਸਕ੍ਰਾਈਬ ਕਰੋ।
ਤੇ ਤੱਕ ਅਗਲੀ ਵੀਡੀਓ ਦੇ ਨੋਟੀਫਿਕੇਸ਼ਨ ਬਾਸ ਆਨੀ ਨਾ ਮੇਰੇ ਪਿਆਰੇ ਭੈਣ ਭਾਈਆਂ ਤੱਕ ਪਹੁੰਚ ਸਕੇ ਤੇ ਮੈਂ ਤੁਹਾਡੇ ਭੈਣ ਸ਼ਾਦੀਆਂ ਮਿਲਾਂਗੇ ਅਗਲੀ ਵੀਡੀਓ ਚ ਅਲਾ ਹਾਫਿਜ਼।